ਸੋ ਸਟੂਡੈਂਟਸ ਬੇਸਿਕਸ ਆਫ ਅਕਾਊਂਟਿੰਗ ਐਂਡ ਬੈਂਕਿੰਗ ਦੇ ਵਿੱਚ ਨੈਕਸਟ ਟੌਪਿਕ ਡਿਸਕਸ ਕਰਨ ਜਾ ਰਹੇ ਹਾਂ ਵਿਚ ਇਜ਼ ਡਬਲ ਐਂਟਰੀ ਸਿਸਟਮ। ਹੁਣ ਇਸ ਸਿਸਟਮ ਦੇ ਵਿੱਚ ਹੈ ਕਿ ਇਹਨੂੰ ਸਮਝਣ ਦੇ ਲਈ ਅਸੀਂ ਇੱਕ ਐਗਜ਼ਾਮਪਲ ਲੈਂਦੇ ਹਾਂ। ਮੰਨ ਲਓ ਅਸੀਂ ਬੁੱਕਸ ਪਰਚੇਜ਼ ਕਰਦੇ ਹਾਂ। ਹੁਣ ਬੁੱਕਸ ਪਰਚੇਜ਼ ਕਰਨ ਦੇ ਲਈ ਤੁਸੀਂ ਕੈਸ਼ ਪੇ ਕੀਤਾ ਹੋਣਾ, ਸੋ ਬੁੱਕਸ ਤੁਹਾਡੀਆਂ ਇੰਕਰੀਜ਼ ਹੋਈਆਂ, ਬਟ ਜਿਹੜਾ ਕੈਸ਼ ਆ ਉਹ ਤੁਹਾਡੇ ਕੋਲੋਂ ਡਿਕਰੀਜ਼ ਹੋਇਆ। ਸੋ ਡਬਲ ਐਂਟਰੀ ਸਿਸਟਮ ਇਹੀ ਹੈ ਕਿ ਡੈਬਿਟ ਐਂਡ ਕ੍ਰੈਡਿਟ ਜਿਹੜਾ ਹੈ ਉਹ ਹੋਣਾ ਜ਼ਰੂਰੀ ਹੈ ਤਾਂ ਕਿ ਤੁਹਾਨੂੰ ਆਪਣਾ ਖਰਚਾ ਈਜ਼ੀਲੀ ਸਮਝ ਆ ਸਕੇ। ਡੈਬਿਟ ਮਤਲਬ ਜਿਹੜੇ ਅਕਾਊਂਟ 'ਚੋਂ ਤੁਸੀਂ ਪੈਸੇ ਕਟਵਾਏ ਨੇ, ਕ੍ਰੈਡਿਟ ਮਤਲਬ ਜੋ ਚੀਜ਼ ਤੁਹਾਡੇ ਅਕਾਊਂਟ ਦੇ ਵਿੱਚ ਐਡ ਹੋਈ ਹੈ। ਸੋ ਇੱਦਾਂ ਦਾ ਕੋਈ ਵੀ ਟ੍ਰਾਂਜੈਕਸ਼ਨ ਬਿਜ਼ਨਸ ਨਹੀਂ ਹੈ ਜਿਹਦੇ ਵਿੱਚ ਸਿਰਫ ਔਰ ਸਿਰਫ ਇੱਕ ਅਕਾਊਂਟ ਨੂੰ ਇਫੈਕਟ ਹੋਵੇ ਜਾਂ ਫਿਰ ਜਿਹੜਾ ਸਿਰਫ ਇੱਕ ਹੀ ਐਸਪੈਕਟ ਦੇ ਨਾਲ ਕੰਮ ਕਰੇ। ਮਤਲਬ ਕੀ ਹੈ, ਜੇ ਤੁਹਾਡੇ ਅਕਾਊਂਟ ਦੇ ਵਿੱਚੋਂ ਕੋਈ ਮਨੀ ਜਾ ਰਹੀ ਹੈ ਤਾਂ ਕੋਈ ਚੀਜ਼ ਤੁਸੀਂ ਲੈ ਵੀ ਰਹੇ ਹੋ, ਜਾਂ ਕੋਈ ਚੀਜ਼ ਤੁਸੀਂ ਲੈ ਰਹੇ ਹੋ ਤਾਂ ਤੁਹਾਡੇ ਅਕਾਊਂਟ ਦੇ ਵਿੱਚੋਂ ਕੋਈ ਚੀਜ਼ ਜਾਏਗੀ ਵੀ। ਇਹਦਾ ਮਤਲਬ ਇਹ ਨਹੀਂ ਕਿ ਟ੍ਰਾਂਜੈਕਸ਼ਨ ਨੂੰ ਅਸੀਂ ਦੋ ਵਾਰ ਰਿਕਾਰਡ ਕਰਕੇ ਰੱਖਣਾ ਹੈ। ਮਤਲਬ ਕ੍ਰੈਡਿਟ ਐਂਡ ਡੈਬਿਟ ਦੋ ਅਕਾਊਂਟਸ ਇਫੈਕਟ ਹੋਣਗੇ ਇੱਕ ਟ੍ਰਾਂਜੈਕਸ਼ਨ ਦੇ ਨਾਲ। ਸੋ ਡਬਲ ਐਂਟਰੀ ਸਿਸਟਮ ਕੀ ਹੈ? ਅਕੋਰਡਿੰਗ ਟੂ ਦਿਸ ਸਿਸਟਮ every business transaction affects at least two accounts in opposite direction। opposite direction क्यों? अगर एक चीज़ क्रेडिट होएगी, अगर एक चीज़ डेबिट होएगी तो दूसरी चीज़ क्रेडिट भी होएगी। ਤੁਸੀਂ ਕੋਈ ਚੀਜ਼ ਬਾਏ ਕਰੋਗੇ ਤਾਂ ਤੁਹਾਡੇ ਅਕਾਊਂਟ ਦੇ ਵਿੱਚੋਂ ਪੈਸੇ ਵੀ ਜਾਣਗੇ। ਸੋ ਇਹਨੂੰ ਆਪਾਂ ਕਹਿੰਦੇ ਆ ਡਬਲ ਐਂਟਰੀ ਸਿਸਟਮ। ਨੈਕਸਟ ਅਸੀਂ ਗੱਲ ਕਰਦੇ ਹਾਂ ਜੀ ਫਾਈਨੈਂਸ਼ੀਅਲ ਮੈਨੇਜਮੈਂਟ ਦੀ। Financial management is concerned with the planning, raising, controlling, and administering the funds used in the business. A financial manager estimates the requirement of funds, plan the different sources of funds, and performs function of collection of funds and its effective utilization। ਸੋ ਫਾਈਨੈਂਸ਼ੀਅਲ ਮੈਨੇਜਮੈਂਟ ਕੀ ਹੈ? ਇਹ ਆਰਗੇਨਾਈਜੇਸ਼ਨ ਦਾ ਕਾਫੀ ਇੰਪੋਰਟੈਂਟ ਪਾਰਟ ਹੈ। ਇਹਦਾ ਮਤਲਬ ਹੈ ਪਲਾਨ ਕਰਨਾ, ਕੰਟਰੋਲ ਕਰਨਾ ਫਰਮ ਦੇ ਫਾਈਨੈਂਸ਼ੀਅਲ ਰਿਸੋਰਸਿਸ ਨੂੰ। ਕੋਈ ਵੀ ਫਰਮ ਹੋਵੇ ਵੱਡੀ ਜਾਂ ਛੋਟੀ, ਉਹਨੂੰ ਫਾਈਨੈਂਸ ਦੀ ਲੋੜ ਤਾਂ ਪੈਂਦੀ ਹੀ ਹੈ ਤਾਂ ਕਿ ਉਹ ਆਪਣੇ ਸਾਰੇ ਕੰਮ ਨੇ ਜਿਹੜੇ ਉਹ ਸਮੂਥਲੀ ਕਰ ਸਕੇ ਆਪਣੇ ਟਾਰਗੇਟਸ ਨੂੰ ਅਚੀਵ ਕਰਨ ਦੇ ਲਈ। ਹੁਣ ਇਹਦੇ ਵਿੱਚ ਫਾਈਨੈਂਸ਼ੀਅਲ ਮੈਨੇਜਰ ਕੀ ਕਰਦਾ ਹੈ? ਐਸਟੀਮੇਟ ਕਰਦਾ ਹੈ ਰਿਕੁਆਇਰਮੈਂਟਸ ਨੂੰ। ਕਾਹਦੀਆਂ ਰਿਕੁਆਇਰਮੈਂਟਸ ਨੂੰ? ਫੰਡਸ ਦੀਆਂ ਰਿਕੁਆਇਰਮੈਂਟਸ ਨੂੰ। ਤੇ ਪਲਾਨ ਕਰਦਾ ਹੈ ਡਿਫਰੈਂਟ ਸੋਰਸਿਸ ਆਫ ਫੰਡਸ ਨੂੰ। ਨੈਕਸਟ ਅਸੀਂ ਗੱਲ ਕਰਦੇ ਹਾਂ ਜੀ ਟਾਈਪਸ ਆਫ ਫਾਈਨੈਂਸ ਦੀ। ਫਾਈਨੈਂਸ ਦੋ ਤਰ੍ਹਾਂ ਦੇ ਹੁੰਦੇ ਆ। ਇੱਕ ਹੁੰਦਾ ਆ ਪਬਲਿਕ ਫਾਈਨੈਂਸ, ਜਿਹਦੇ ਵਿੱਚ ਆਉਂਦੇ ਨੇ ਗੌਰਮੈਂਟ ਫਾਈਨੈਂਸ, ਸੈਂਟਰਲ ਗੌਰਮੈਂਟ, ਸਟੇਟ ਗੌਰਮੈਂਟ, ਲੋਕਲ ਸੈਲਫ ਗੌਰਮੈਂਟ। ਪ੍ਰਾਈਵੇਟ ਫਾਈਨੈਂਸ ਦੇ ਵਿੱਚ ਆਉਂਦੇ ਨੇ ਪਰਸਨਲ ਫਾਈਨੈਂਸ, ਬਿਜ਼ਨਸ ਫਾਈਨੈਂਸ, ਫਾਈਨੈਂਸ ਆਫ ਨੋਨ ਪ੍ਰੋਫਿਟ ਆਰਗੇਨਾਈਜੇਸ਼ਨ। ਨੈਕਸਟ ਅਸੀਂ ਗੱਲ ਕਰਦੇ ਹਾਂ ਅਪਰੋਚਿਸ ਟੂ ਫਾਈਨੈਂਸ਼ੀਅਲ ਮੈਨੇਜਮੈਂਟ। ਇੱਕ ਹੁੰਦੀ ਹੈ ਟ੍ਰੈਡੀਸ਼ਨਲ ਅਪਰੋਚ। ਟ੍ਰੈਡੀਸ਼ਨਲ ਅਪਰੋਚ ਦੇ ਵਿੱਚ ਕੀ ਹੈ? ਇਹ ਇਗਨੋਰ ਕਰਦੀ ਹੈ ਪ੍ਰੋਪਰ ਯੂਟੀਲਾਈਜੇਸ਼ਨ ਆਫ ਫੰਡਸ ਨੂੰ। ਨੈਕਸਟ ਇਹ ਕੀ ਕਰਦੀ ਹੈ? ਇਹ ਇਗਨੋਰ ਕਰਦੀ ਹੈ ਵਰਕਿੰਗ ਆਫ ਕੈਪੀਟਲ ਮੈਨੇਜਮੈਂਟ। ਕੈਪੀਟਲ ਮੈਨੇਜਮੈਂਟ ਕੀ ਹੈ? ਇੱਕ ਅਕਾਊਂਟਿੰਗ ਸਟ੍ਰੈਟਜੀ ਹੈ ਜਿਹੜੀ ਸਟਰਾਈਵ ਕਰਦੀ ਹੈ ਟੂ ਮੇਨਟੇਨ ਸਫੀਸ਼ੀਐਂਟ ਐਂਡ ਇਕੁਅਲ ਲੈਵਲਸ ਆਫ ਵਰਕਿੰਗ ਕੈਪੀਟਲ, ਕਰੰਟ ਐਸੈਟਸ ਐਂਡ ਕਰੰਟ ਲਾਇਬਿਲਿਟੀਜ਼। ਇਹ ਹੈਲਪ ਕਰਦੀ ਹੈ ਕੰਪਨੀ ਨੂੰ ਟੂ ਮੀਟ ਇਟਸ ਐਕਸਪੈਂਸ ਵਾਈਲ also maintaining sufficient cash flow, and it's primarily related to short term financial decisions। so capital management ਇਹ ਸਾਰੀਆਂ ਚੀਜ਼ਾਂ ਨੂੰ strategize ਕਰਦੀ ਹੈ। next is allocation of funds is completely ignored। ਜਿਹੜੇ funds allocate ਹੋਏ ਨੇ ਉਹਨਾਂ ਨੂੰ ignore ਕੀਤਾ ਜਾਂਦਾ ਹੈ। ਸੋ ਇੱਕ traditional approach ਹੈ financial management ਦੀ। it does not lay focus on day to day financial problems of organization। ਇਹ ਸਿਰਫ ਔਰ ਸਿਰਫ ਲੌਂਗ ਟਰਮ ਫਾਈਨੈਂਸ਼ੀਅਲ ਪ੍ਰੋਬਲਮਸ ਨੂੰ ਹੈਂਡਲ ਕਰਦੀ ਹੈ, ਨਾ ਕਿ ਡੇ ਟੂ ਡੇ ਫਾਈਨੈਂਸ਼ੀਅਲ ਪ੍ਰੋਬਲਮਸ ਨੂੰ। ਨੈਕਸਟ ਇਜ਼ ਮੋਡਰਨ ਅਪਰੋਚ। ਮੋਡਰਨ ਅਪਰੋਚ ਦੇ ਵਿੱਚ
ਥੋੜੇ ਬ੍ਰੌਡਰ ਇਸ਼ੂਜ਼ ਆ ਜਾਂਦੇ ਨੇ। ਸਭ ਤੋਂ ਪਹਿਲਾ ਇਸ਼ੂ ਆਉਂਦਾ ਇਨਵੈਸਟਮੈਂਟ ਦਾ ਡਿਸੀਜਨ, ਵੀ ਅਸੀਂ ਕਿਸੇ ਚੀਜ਼ ਤੇ ਇਨਵੈਸਟ ਕਰਨਾ ਹੈ ਜਾਂ ਨਹੀਂ। ਫਾਈਨੈਂਸਿੰਗ ਡਿਸੀਜਨ, ਅਸੀਂ ਫਾਈਨੈਂਸ ਲੈਣਾ ਹੈ ਜਾਂ ਨਹੀਂ। ਡਿਵੀਡੈਂਡ ਡਿਸੀਜਨ, ਵੀ ਆਪਾਂ ਜਿਹੜਾ ਆਪਣਾ ਸ਼ੇਅਰ ਹੈ, ਜਿਹੜਾ ਆਪਣਾ ਫੰਡ ਹੈ, ਉਹ ਕਿੱਦਾਂ ਡਿਵਾਈਡ ਕਰਨਾ ਹੈ। ਨੈਕਸਟ ਇਜ਼ ਆਬਜੈਕਟਿਵਸ ਆਫ ਫਾਈਨੈਂਸ਼ੀਅਲ ਮੈਨੇਜਮੈਂਟ। ਕਿਸੇ ਵੀ ਫਾਈਨੈਂਸ਼ੀਅਲ ਮੈਨੇਜਮੈਂਟ ਦੇ ਸਿਰਫ ਔਰ ਸਿਰਫ ਦੋ ਹੀ ਆਬਜੈਕਟਿਵਸ ਹੁੰਦੇ ਨੇ। ਫਸਟ ਇਜ਼ ਪ੍ਰੋਫਿਟ ਮੈਕਸੀਮਾਈਜੇਸ਼ਨ। ਇਹਦਾ ਮਤਲਬ ਹੈ ਇਹਦਾ ਮਤਲਬ ਹੈ ਕਿ ਜਿਹੜਾ ਪ੍ਰੋਫਿਟ ਹੈ ਕਿਸੇ ਵੀ ਮੈਨੇਜਮੈਂਟ ਦਾ, ਉਹ ਸਭ ਤੋਂ ਜ਼ਿਆਦਾ ਮੈਕਸੀਮਾਈਜ਼ਡ ਰਵੇ। ਕਿਸੇ ਵੀ ਬਿਜ਼ਨਸ ਦਾ ਸਭ ਤੋਂ ਮੇਨ ਏਮ ਇਹੀ ਹੁੰਦਾ ਹੈ ਕਿ ਅਸੀਂ ਆਪਣੇ ਪ੍ਰੋਫਿਟ ਨੂੰ ਮੈਕਸੀਮਾਈਜ਼ ਲੈਵਲ ਤੇ ਰੱਖਣਾ ਹੈ। ਨੈਕਸਟ ਇਜ਼ ਵੈਲਥ ਮੈਕਸੀਮਾਈਜੇਸ਼ਨ। ਇਹਦਾ ਮਤਲਬ ਹੈ ਜਿਹੜਾ ਸ਼ੇਅਰ ਹੋਲਡਰ ਦੀ ਵੈਲਥ ਹੈ ਉਹ ਡਿਪੈਂਡ ਕਿਹਦੇ ਤੇ ਕਰਦੀ ਹੈ? ਡਿਵੀਡੈਂਡ ਤੇ। ਡਿਵੀਡੈਂਡ ਕੀ ਹੈ? ਅਗਰ ਮੰਨ ਲਓ ਕੰਪਨੀ ਨੂੰ ਇੱਕ ਪ੍ਰੋਫਿਟ ਹੋਇਆ ਹੈ, ਉਹ ਪ੍ਰੋਫਿਟ ਸ਼ੇਅਰ ਹੋਲਡਰਸ ਦੇ ਵਿੱਚ ਇਕੁਅਲ ਅਮਾਊਂਟ ਦੇ ਵਿੱਚ ਜਾਏਗਾ। ਵੈਲਥ ਮੈਕਸੀਮਾਈਜੇਸ਼ਨ ਦੇ ਵਿੱਚ ਮੈਨੇਜਰ ਕਿਸ ਚੀਜ਼ ਦਾ ਧਿਆਨ ਰੱਖਦਾ ਹੈ? ਵੀ ਜਿਹੜੇ ਸ਼ੇਅਰ ਹੋਲਡਰਸ ਨੇ ਉਹਨਾਂ ਦੇ ਜਿਹੜੇ ਸ਼ੇਅਰ ਦੇ ਪ੍ਰਾਈਸਿਸ ਨੇ ਉਹ ਅੱਛੇ ਰੇਟ ਤੇ ਮਾਰਕੀਟ ਦੇ ਵਿੱਚ ਅਵੇਲੇਬਲ ਹੋਣ। ਜਿਹੜਾ ਫਾਈਨੈਂਸ ਹੈ ਉਹਨੂੰ ਦੋ ਪਰਪਸ ਦੇ ਲਈ ਹੀ ਲਿਆ ਜਾਂਦਾ ਹੈ। ਫਸਟ ਇਜ਼ ਪਰਚੇਜ਼ਿੰਗ ਦੀ ਫਿਕਸਡ ਐਸੈਟਸ ਐਂਡ ਨੈਕਸਟ ਇਜ਼ ਡੇ ਟੂ ਡੇ ਓਪਰੇਸ਼ਨਸ। ਸੋ ਇਹਨਾਂ ਦੋਨਾਂ ਵਾਸਤੇ ਹੀ ਫਾਈਨੈਂਸ ਜਿਹੜਾ ਆ ਉਹ ਲਿਆ ਜਾਂਦਾ ਹੈ। ਨੈਕਸਟ ਇਜ਼ ਸੋਰਸਿਸ ਆਫ ਫਾਈਨੈਂਸ। ਫਾਈਨੈਂਸ ਦੇ ਕਾਫੀ ਸਾਰੇ ਸੋਰਸਿਸ ਹੁੰਦੇ ਨੇ। ਟ੍ਰੇਡ ਕ੍ਰੈਡਿਟ, ਇੰਸਟਾਲਮੈਂਟ ਕ੍ਰੈਡਿਟ, ਐਡਵਾਂਸਿਸ, ਫੈਕਟਰਿੰਗ, ਐਕਿਓਰਡ ਐਕਸਪੈਂਸਿਸ, ਡੈਫਰਡ ਇਨਕਮ। ਇसी ਤਰ੍ਹਾਂ ਫਾਈਨੈਂਸ ਦੇ ਜਿਹੜੇ ਸੋਰਸਿਸ ਹੋਰ ਵੀ ਹੁੰਦੇ ਆ, ਮਿਡ ਟਰਮ ਸੋਰਸਿਸ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ। ਫਸਟ ਇਜ਼ ਬੈਂਕ ਲੋਨ, ਸੈਕੰਡ ਇਜ਼ ਪਬਲਿਕ ਡਿਪੋਜ਼ਿਟ ਐਂਡ ਥਰਡ ਇਜ਼ ਫਲੋਗਿੰਗ ਬੈਕ ਆਫ ਪ੍ਰੋਫਿਟਸ। ਜਿਹੜੇ ਪ੍ਰੋਫਿਟਸ ਨੇ ਉਹਨਾਂ ਨੂੰ ਦੁਬਾਰਾ ਯੂਜ਼ ਕਰਨਾ ਫॉर ਫਾਈਨੈਂਸਿੰਗ। ਲੌਂਗ ਟਰਮ ਸੋਰਸਿਸ ਦੇ ਵਿੱਚ ਆਉਂਦਾ ਹੈ ਇਸ਼ੂ ਆਫ ਪ੍ਰੈਫਰੈਂਸ ਸ਼ੇਅਰਸ, ਇਸ਼ੂ ਆਫ ਡਿਬੈਂਟਰਸ, ਲੋਨ ਫਰੋਮ ਸਪੈਸ਼ਲਾਈਜ਼ਡ ਫਾਈਨੈਂਸ਼ੀਅਲ ਇੰਸਟੀਟਿਊਸ਼ਨਸ, ਇਸ਼ੂ ਆਫ ਇਕੁਇਟੀ ਸ਼ੇਅਰਸ, ਇਸ਼ੂ ਆਫ ਬੌਂਡਸ। ਜਿਹੜਾ ਇਸ਼ੂ ਆਫ ਡਿਬੈਂਟਰਸ ਹੈ ਇਹਦੇ ਵਿੱਚ ਜਿਹੜਾ ਰੇਟ ਆਫ ਇੰਟਰਸਟ ਹੈ ਉਹ ਫਿਕਸਡ ਰਹਿੰਦਾ ਹੈ। ਸੋ ਇਹ ਸੀ ਤੁਹਾਡਾ ਅੱਜ ਦਾ ਟੌਪਿਕ, ਜਿਹਦੇ ਵਿੱਚ ਅਸੀਂ ਅਕਾਊਂਟਿੰਗ ਐਂਡ ਫਾਈਨੈਂਸ ਦੇ ਕੁਝ ਟੌਪਿਕਸ ਨੂੰ ਡਿਸਕਸ ਕੀਤਾ। ਆਪਣੇ ਨੈਕਸਟ ਲੈਕਚਰ ਦੇ ਵਿੱਚ ਅਸੀਂ ਸਟੱਡੀ ਕਰਾਂਗੇ ਅਬਾਊਟ ਮਟੀਰੀਅਲਸ ਐਂਡ ਸਟੋਰ ਮੈਨੇਜਮੈਂਟ। ਥੈਂਕ ਯੂ।